बाबी सरकार के जथेदार रजिंदर सिंह जी, गोपी सिंह गोपी रंगीला के वास्ते, सरदार इकबाल सिंह जी जौल साहब है गोपी सिंह गोपी रंगीला के वास्ते बहुत बड़े मान सम्मान कर दे, बहुत बहुत धन्यवाद है। जिन्हें भी मानवती शख्सियतें से खेड़ मेले पर पहुंचिया हुई ने बड़े मान सम्मान किए जा रहे हैं, बहुत बहुत धन्यवाद है उन्होंने सारे दानी सज्जनों का। आख गए कि चिड़ी चोग पर ला गई, रता ना कटे नीर, दान दीजिए धन ना कटे, भगत कबीर है कह गए भगत कबीर। बड़े मान सम्मान किए जा रहे हैं दानी सज्जना वालों, बहुत बहुत धन्यवाद है उन्होंने सारे दानी सज्जना का। सुखपाल सिंह जी ढाल साहब अब खुश है कि जिन्होंने बहुत बड़े उपराले अब इस खेड मेले में ढक साहब परजोबर सिंह बग्गी जी कित गए, परजोबर सिंह जी बग्गी कनेडा वाले अब के कबड्डी कप के थम है बहुतले पासे खेड मैदान एक होर नंबर का आ कबड्डी कुलदीप मौर बहुत ही शानदार खिलाड़ी अपनी टीम के वास्ते एक नंबर का वाधा कर रहा। सुखदेव सिंह सुखदेव अपनी टीम के वास्ते वाधा कर रहा और अगर फिर देखा दलजीत सिंह भी कबड्डी है, बलविंदर सिंह चौक ओपन वाले पहुंचे हुए सारे वीर का धन्यवाद है, प्रयाग वाली चौक ओपन वाले पहुंचे हुए सारे वीर का धन्यवाद है, अर्गोवाल तो सारे भी जुड़े हुए स्पोर्ट मेले के नाल लगे पास दलजीत सिंह खानोवाल जी टीम के वास्ते एक होर नंबर जोड़ रहे हैं। नौजवान चल हाँ कबड्डी पाक कबड्डी नौजवान संदीप सिंह नाम आज समझे बदन गेंद में शरीर में नारे चाजी का इरादा मजबूत लोगो गेम सिद्ध की सिख के कोच को चमड़े की सुधारे चले कलबीत लोगो लगे पास संदीप और अमन अमन पत्थर दकलन की कोशिश की जा रही पर पॉइंट मैतिया की टीम के हिस्से के नंबर जुड़ता हुआ। चल हाँ घोड़े से कबड्डी नौजवाना घोड़ा नाम है इस खिलाड़ी का, साधी खेड कबड्डी का घोड़ा चार खिलाड़ियों के ऊपर हमला देता हुआ ये राणे वर्गे पाले वर्गे प्रताप वर्गे कौन किस खिलाड़ी ने लो बल्ले बल्ले गिंदे में जिसे तो कपड़ी में पड़ गए मैदाना में पेड़ गए साना पैसे राणा का करने की कोशिश कर रहे हैं। भाई जी रैफरी का फैसला अटल होगा, भाई जी नंबर मिल गया घोड़े पर भी आओ तुम इधर, रैफरी का फैसला अटल होगा नंबर एदा इशारा जी बल होगा। खेड मैदान अंदर फिर देखा सब की कबड्डी है साबा मियादिया कला हमेशा धरती का आ खिलाड़ी वेट पा रहे हैं और सामने देखा फिर कोशिश कर रहे हो पॉइंट इस वे अवेदे देखिए दबाच का इशारा पप्पू पाला जी टीटू जी होनी नाल कुलदीप सिंह गोगा जी कितने गए जी भाई जी आगे थोड़ा लागे आगे थोड़ा सहयोग चाहिए थोड़ा थोड़ा सो चार खिलाड़ी जो बिल्कुल प्यार पर प्यार नहीं हो सकता यार मैदान के बीच है कुछ भी हो सकता। नितिन पंडित साहब भी जौड़ा पिंड तो राजे गोंदपुरी के नाल भरावान को बन के प्यार आप पानी पैदा कर दे जी खिलाड़ियों के वास्ते पानी सुखपाल सिंह जी ढक साहब कहते हैं अली जी राजे का गोली का सनी गोलपुर बारे का धन्यवाद कर दो पर गोबर सिंह कनेडा बारे कहते भी जिना अब इस खेड मेले में बड़े योगदान है लो अगले पास ज्योति दकलन जी कुछ ही करता हुआ नौजवान और दूसरे पास सुखदेव की पेशेंट कबड्डी और खानोवाल की टीम के हिस्से के साडे बाबी सरकार जो है जसकारन सिंह जी कनेडा तो साडे परजोबर सिंह जी बग्गी कनेडा के नाल बद के प्यार है जिन्होंने अरजीत सिंह लाली जी ने बड़ा योगदान कर दिया सारे वीर का धन्यवाद है। इस पास दलजीत सिंह की कबड्डी है साडे वीर मोनू सिंह पहुंचे हुए अर्गोवाल पिंड तो सारे वीर का धन्यवाद है। दलजीत सिंह एक होर नंबर जोड़ने की कोशिश कर रहे पॉइंट रेटे के जिस पॉइंट खानोवाल की टीम के हिस्से में और अभी कबड्डी पॉइंट वास्ते खेल मैदान के अंदर हल्के हल्के कदम के नाल संदीप
लखा भी जय करदा लखा बाजी पुरदा जी खाली हाथ गुरलाल कभी ना पिछे मुड़दा जी बाजे खाने जमे असी हरजीत बरारा दे लाल कबड्डी पुत सरदारा दे बहुत ही शानदार खिलाड़ी आज पहुंचे हुए बहुत ही शानदार दे जानदार खिलाड़ी जेडे पहुंचे हुए आज है सानू इस खेड मेले ते कमलजीत सिंह मनी साहब एक आलमी इतिहास के गल जी है ना सुखे पंडाल देने बारे कहने भी जो पहले जी कहते भी कप के गल हुई सी ना आलमी इतिहास के गल लिखी हुई है कि गफर ने कबड्डी कप के मंगे की दफा लाया मंगे ने मिठे मंगे परिजे कहते भी गफा जरा ना एक हाडे खेड मेले के लाया एक किताब के लिखी हुई गल है सो सुखे का नाम फिर कहते दुनिया के मशहूर हो गया उतों कहते स्टार्टिंग हुई सी कप्पा के सो मान है सानू खिलाड़ी जिते कहने पर पैसे अब पहुंचे हुए और एक एक नंबर के वास्ते जीत गए हुए खिलाड़ी मंगा मिठा पुरी गया लखा महान कबड्डी के खिलाड़ी है सो अज इस खेड मेले से पहुंचे हुए साढ़े अमन पत्तर होनी सारे कबड्डी के खिलाड़ियों का सत्कार करिए अपना जिन्हिया भी टीम साढ़े दरबान पहुंची हुई है चार खिलाड़ियों के उपर हमला बोलता हुआ नौजवान सताई जनवरी 1996 गुरु गोबिंद सिंह स्टेडियम जलंधर की धरती से कहते भुलेखा कबड्डी कप होया तो उसे छे टीम ने भाग लिया पूरे संसार के छे टीम ने भाग लिया एक इंडिया की टीम सी एक इंग्लैंड की टीम सी एक अमेरिका की टीम सी एक स्कॉटलैंड की टीम सी एक आस्ट्रेलिया की टीम सी इंडिया की टीम कहते फर्स्ट और कनेडा की टीम जी है वह फर्स्ट सैकंड रही सी 27 जनवरी 1996 गुरु गोबिंद सिंह स्टेडियम जलंधर की धरती से कहते भुलेखा वर्ल्ड कप करवाया गया फिर कहते भी दुनिया के महान कबड्डी के खिलाड़ी खेले बिहारी पर खेलिया कहते भी अंग्रेज खेलिया और नाल कहते भी सेमा खेलिया शबा गुरदासपुरी खेलिया किंदा बिहारीपुरी खेलिया और हरजीत बराड़ खेलिया कहते भी जिस टीम के वास्ते सो मान हसा ने उन्हें खिलाड़ियों के उपर जो अज इस उपर हरजीत बराड़ वर्गे खिलाड़ी जो नहीं दसे पेटा करिए वाइबल पासे चार खिलाड़ियों के उपर हमला बोलता हुआ नौजवान पर गोबिंद सिंह जी बगी कनेडा वाले सहयोग है इस खेड मेले में साढ़े दरबार पहुंचे है एक कहते भी बेटा रॉकी एक जिंदर साडा वीर यूके की धरती कनेडा की धरती अब साढ़े दरबार पहुंचे हुए हैं सामने उन्होंने सारिया शख्सियतों के ऊपर रुस्तम रहा जमीन पे ना शाम रह गया मर्दों का आसमान तले नाम रह गया मर्दों का आसमान तले नाम रह गया नाम है उन्होंने खिलाड़ियों का पासे फिर कबड्डी खेड मैदान अंदर पड़ी गई है और दूसरे पास नौजवान बकरों को कोशिश कर रहे अरे इधर के हिस्से के बच्चे आ भाई एक मिनट कंसल्ट कर लो आ नंबर कितने पास है भाई आ रेडियो के हिस्से से लाइटर पास खेड मैदान अंदर सुखदेव सिंह भी पे गई कबड्डी है कि कैंची को टुकड़ा लाउनी सीख ला पकड़ बना रहे लत्ता दी भाई जी जोड़े फालतू बंदे खड़े हैं ना बेच वो कृपा करके आप ही बाहर आ जाओ प्रधान साहब जोड़े तो पिछे बंदे बाधू खड़े हैं ना आप ही बाहर आ जाओ क्योंकि साड़ी जोड़े दर्शक पिछे देख रहे हैं ना वो थोड़े डिस्टर्बेंस महसूस कर रहे हैं लेकिन पास पॉइंट जरा वो जाफी के हिस्से कुलदीप सिंह के गोडा गर्द उदार दलजीत सिंह भी कबड्डी और दूसरे पासे प्रताप प्रताप साड़ी खेड कबड्डी का खीरा बल्ले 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 नंबर कहते ताड़िया वाला होगा बहुत बढ़िया नंबर बहुत बढ़िया नंबर सिमरनजीत सिंह सांगड़ा पिंड बढ़िया कबड्डी के खिलाड़ी चलती कला कबड्डी क्लब जलंधर के वास्ते खेलगा सिर पासे खेड मैदान के अंदर कबड्डी पाने वास्ते खिलाड़ी उपर रेड पैदा हुआ जस्सी काना साडा वीर कबड्डी के खिलाड़ी पहुंचे हुए।
ਬਾਬਾ ਵੀਰ ਸਾਂਝ ਦੇ ਪਿੰਡ ਵਾਲਾ ਜੇ ਮਾਲਕ ਦੀ ਕਿਰਪਾ ਹੋਈ ਆਉਣ ਵਾਲੇ ਪਿੰਡ ਦੇ ਥੋੜੇ ਸਮੇਂ ਨੂੰ ਕੈਨੇਡਾ ਦੀ ਧਰਤੀ ਤੇ ਜਾ ਖੇਡਣਾ ਟਾਈਗਰ ਸਾਡਾ ਵੀਰ ਸਾਂਝ ਦੇ ਪਿੰਡ ਆਪਣੀ ਟੀਮ ਦੇ ਜਿਸੇ ਦੇ ਵਿੱਚ ਇੱਕ ਹੋਰ ਨੰਬਰ ਜੋੜਦਾ ਹੋਇਆ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਹੋਇਆ ਜੇ ਰੱਬ ਦੀ ਮੇਹਰ ਹੋਵੇ ਆਣ ਕੇ ਬੰਦਾ ਪਹਿਲਵਾਨ ਬਣਦਾ ਫਿਰ ਕਦਾਵਰ ਸ਼ੰਕਰ ਫਿਰ ਤੇਜਾ ਪਾਸਲੇ ਵਾਲਾ ਬਣਦਾ ਜੱਗ ਵਾਲਾ ਭਜੀ ਬਣਦਾ ਅਰਜਨ ਢੋਡੀਆਂ ਬਣਦਾ ਮੇਰੇ ਕੋਲ ਜਗਿੰਦਰ ਢੰਡੋਲਿਆਂ ਵਾਲਾ ਬਣਦਾ ਪਹਿਲਵਾਨ ਕਰਤਾਰ ਸਿੰਘ ਬਣਦਾ ਸੁਰਜੀਤ ਸਿੰਘ ਜੀ ਮੱਲੀਆਂ ਬਣਦਾ ਜਿਹੜੀਆਂ ਦੋਨੋਂ ਟੀਮਾਂ ਵਾਧੂ ਸਾਡੇ ਰੇਡਰ ਜਿਹੜੇ ਪਹੁੰਚੇ ਹੋਏ ਗਰਾਊਂਡ ਦੇ ਵਿੱਚ ਯਾਰ ਪਿੱਛੇ ਹਟ ਦੇ ਆ ਜੱਗੂ ਭਾਜੀ ਕਰਦੇ ਯਾਰ ਬੰਦਿਆਂ ਨੂੰ ਪਿੱਛੇ ਜਿਹੜੇ ਕੱਪੜੇ ਪਾਏ ਨੇ ਜਿਹਨਾਂ ਨੂੰ ਇਹਨਾਂ ਨੂੰ ਪਿੱਛੇ ਕਰਦੇ ਜੀ ਸਹਿਯੋਗ ਦੇਣਾ ਚਾਹੀਦਾ ਸਹਿਯੋਗ ਦਿਓ ਆਪਣਾ ਡਿਸਿਪਲਿਨ ਆਪਾਂ ਬਰਕਰਾਰ ਰੱਖੀਏ ਕਿਉਂਕਿ ਡਿਸਿਪਲਿਨ ਹੈ ਤਾਂ ਖੇਡ ਅੱਛੀ ਲੱਗੂ ਸੋ ਖੇਡ ਮੈਦਾਨ ਦੇ ਵਿੱਚ ਕਬੱਡੀ ਜਿਹੜੀ ਕਰਾਂਗੇ ਕੁਲਦੀਪ ਮੌਰ ਦੀ ਪਈ ਹੋਈ ਹੈ ਚਾਰ ਖਿਡਾਰੀਆਂ ਦੇ ਉੱਪਰ ਔਰ ਸੋਨੂ ਸੋਨੂ ਜਲਾਲ ਪਿੰਡ ਕਹਿੰਦੇ ਵੀ ਪਾਲੇ ਦਾ ਪਿੰਡ ਹੈ ਪਾਲੇ ਦਾ ਪਿੰਡ ਹੀ ਹੈ ਆ ਸੋਨੂ ਆਪਣੀ ਟੀਮ ਦੇ ਵਾਸਤੇ ਨੰਬਰ ਨਹੀਂ ਦੇ ਸਕਿਆ ਤੇ ਪੁਆਇੰਟ ਰੇਡਰ ਦੇ ਜਿਸੇ ਦੇ ਵਿੱਚ ਦੁਨੀਆਂ ਦੇ ਮਹਾਨ ਕਬੱਡੀ ਦੇ ਖਿਡਾਰੀਆਂ ਦੀ ਗੱਲ ਅਕਸਰ ਹੁੰਦੀ ਹੈ ਖੇਡ ਮੈਦਾਨਾਂ ਦੇ ਵਿੱਚ ਚਾਰ ਖਿਡਾਰੀਆਂ ਦੇ ਉੱਪਰ ਰੇਡ ਪਾਉਣ ਦੇ ਵਾਸਤੇ ਨੌਜਵਾਨ ਅੱਗੇ ਵੱਲ ਵੱਧਦਾ ਹੋਇਆ ਮੇਰੀ ਸਰਕਾਰ ਜੋ ਲਵਲੀ ਜੀਓਸੀ ਬਾਰੇ ਕਹਿੰਦੇ ਵੀ ਮੰਝਪੁਰ ਪਿੰਡ ਹੈ ਜਿਨ੍ਹਾਂ ਦਾ ਇਸ ਖੇਡ ਮੇਲੇ ਦੇ ਨਾਲ ਜੁੜੇ ਹੋਏ ਹੈ ਬਲਵਿੰਦਰ ਸਿੰਘ ਮੀਰਾ ਸੀਕਰੀ ਲਾਈਵ ਨੂੰ ਤਕਰੇ ਆ 305 ਦੇ ਜ਼ਰੀਏ ਰਾਜਾ ਸੀਕਰੀ ਐਸ ਆਈ ਪ੍ਰਧਾਨ ਹੈ ਕਹਿੰਦੇ ਅਸੀਂ ਹੁਸ਼ਿਆਰਪੁਰ ਗਵਰਨਮੈਂਟ ਕਾਲਜ ਦੇ ਐਸ ਆਈ ਪ੍ਰਧਾਨ ਰਾਜੇ ਸੀਕਰੀ ਜਿਨ੍ਹਾਂ ਦੇ ਨਾਮ ਚੱਲਦੇ ਆ ਸੋ ਸੰਦੀਪ ਸਿੰਘ ਸੈਨੀ ਸੀਕਰੀ ਉਹਨਾਂ ਦੇ ਨਾਮ ਚੱਲਦੇ ਆ ਸੋ ਇਸ ਖੇਡ ਮੇਲੇ ਨੂੰ ਤੱਕਦੇ ਹੋਏ ਲਾਈਵ ਦੇ ਜ਼ਰੀਏ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ ਧੰਨਵਾਦ ਹੈਲੋ ਜਿਹੜਾ ਮੈਚ ਹੋਇਆ ਖਾਨੋਵਾਲ ਕਲੱਬ ਦੇ 28 ਅੰਕ ਮਿਆਦੀਆਂ ਕਲੱਬ ਦੇ 22.5 ਖਾਨੋਵਾਲ ਕਲੱਬ ਜਿੱਤੀ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਮਹਿੰਦਰ ਫਕੀਰ ਸਿੰਘ ਜੀ ਸੋ ਪਾਸਾ ਦੋ ਮਿੰਟ ਰੂਬਰੂ ਹੋਣਗੇ ਸਾਡੇ ਕਲੱਬ ਨਾਲ 10 ਸਾਲ ਤੋਂ ਜੁੜੇ ਹੋਏ ਹਨ ਉਹ 2 ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ ਸੰਤ ਬਾਬਾ ਹਰਨਾਮ ਸਿੰਘ ਸਪੋਰਟਸ ਕਲੱਬ ਨੂੰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪਾਲੀ ਪਾਪੂ ਤੇ ਗੁਲਦੀਪ ਸਿੰਘ ਡੋਗਾ ਰੈਫਰੀ ਕਰਨਗੇ ਬਾਕੀ ਸਾਰੇ ਵੀ ਜਿਹੜੇ ਆ ਬਾਹਰ ਆ ਜਾਣ ਮੈਨੇਜਰ ਫਕੀਰ ਸਿੰਘ ਸੋਤਾ ਸਾਹਿਬ ਸੰਤ ਬਾਬਾ ਹਰਨਾਮ ਸਿੰਘ ਸਪੋਰਟਸ ਕਲੱਬ ਅੰਬਾਲਾ ਜੱਟਾਂ ਵੱਲੋਂ ਕਰਵਾਏ ਕੱਪ ਦੇ ਆਖਰੀ ਦਿਨ ਦੇ ਵਿੱਚ ਪਹੁੰਚੇ ਹੋਏ ਕਲੱਬ ਦੇ ਸਮੂਹ ਅਹੁਦੇਦਾਰ ਕਲੱਬ ਦੇ ਪ੍ਰਧਾਨ ਸਰਦਾਰ ਸੁਖਪਾਲ ਸਿੰਘ ਜੀ ਢੱਟ ਅਤੇ ਇਹਨਾਂ ਦੀ ਸਮੁੱਚੀ ਟੀਮ ਸਟੇਜ ਤੇ ਬਿਰਾਜਮਾਨ ਪ੍ਰਿੰਸੀਪਲ ਤਰਸੇਮ ਸਿੰਘ ਜੀ ਧੁੱਗਾ ਸਰਦਾਰ ਇਕਬਾਲ ਸਿੰਘ ਜੀ ਜੌਲ ਸਰਦਾਰ ਰਜਿੰਦਰ ਸਿੰਘ ਜੀ ਜੂਕੇ ਸਰਦਾਰ ਰਜਿੰਦਰ ਸਿੰਘ ਜੀ ਨੰਗਲ ਖੂਬਗਾ ਡਾਕਟਰ ਕਰਮ ਸਿੰਘ ਜੀ ਜੌਲ ਤੇ ਹੋਰ ਸਰਦਾਰ ਕਪੂਰ ਸਿੰਘ ਜੀ ਪੂਰੇ ਜੱਟਾਂ ਸਰਦਾਰ ਪ੍ਰਦੁੰਮਨ ਸਿੰਘ ਜੀ ਅਤੇ ਇਸ ਕਲੱਬ ਨੂੰ ਸਪੌਂਸਰ ਕਰ ਰਿਹਾ ਸਮੂਹ NRI ਮੀਰ ਅਤੇ ਇਲਾਕੇ ਭਰ ਤੋਂ ਆਏ ਹੋਏ ਸਮੂਹ ਦਰਸ਼ਕ ਵੀਰੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਕਬੱਡੀ ਕੱਪ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਦਰਸ਼ਕ ਵੀਰੋ ਅੱਜ ਕਬੱਡੀ ਕੱਪ ਕਰਾਉਣਾ ਕੋਈ ਏਡੀ ਸੌਖੀ ਗੱਲ ਨਹੀਂ ਪਰ ਸਰਦਾਰ ਸੁਖਪਾਲ ਸਿੰਘ ਜੀ ਦੀ ਟੱਟੀ ਜੋ ਟੀਮ ਆ ਉਹ ਲਗਾਤਾਰ ਆਪਣੀ ਇਸ ਰਵਾਇਤ ਨੂੰ ਕਾਇਮ ਰੱਖ ਰਹੀ ਆ ਔਰ ਇਹ ਪਿੰਡ ਜਿਸ ਦਾ ਕਬੱਡੀ ਅਤੇ ਬਾਸਕਟਬਾਲ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਂ ਆ ਉਹਨਾਂ ਨੇ ਆਪਣੇ ਇਸ ਪਿੰਡ ਦੀਆਂ ਰਵਾਇਤਾਂ ਨੂੰ ਸੁਰਜੀਤ ਕਰਨ ਲਈ ਇਹ ਜੋ ਉਪਰਾਲਾ ਆਰੰਭਿਆ ਹੋਇਆ ਬਹੁਤ ਹੀ ਸ਼ਲਾਘਾਯੋਗ ਆ ਇਸ ਪਿੰਡ ਦੇ
बास्केटबॉल खिडारियों ने सरदार हरजाप सिंह जी कोच सरदार गीता सिंह जी ते होर अंतरराष्ट्रीय पद्धर दे जो बास्केटबॉल के खिडारी होए आ जिहड़े अज उन्हां नूं भी याद किया जा रहा और उन्हां दी जो रवायत आ उस नूं कायम रखा जा रहा। इस पिंड ने संतोख सिंह जी एटम बब वर्गा जो कबड्डी का खिडारी पैदा किया पाकिस्तान के प्रेजिडेंट ने भी खास तौर पर जिक्र किया खिडारी के कबड्डी कप नूं करवा के उन्होंने कायम रखा है। अज पंजाब का जिथे ड्रग का धंधा नशियां का कारोबार बड़े लेवल से किया जा रहा कि असीं समझदे हां कि जे सुचजे उपराले ना किए गए तो साडे पंजाब की जवानी जिहड़ी आ उह बड़े थोड़े समय के इस पंजाब के नशियां के बागराए छेवें दरिया के गर्क हो जाऊगी। सो इस नशियां के कारोबार तो अपनी नौजवानी नूं बचाउण लई इको एक उपराला अपने नौजवानों अपने बच्चों नूं अपनी नौजवान पीढ़ी नूं चंगे पासे लाउण लई सानू खेडां दा उपराला करना पवेगा और खेडां दे विच भी आने वाले समय दे विच जो अज कबड्डी दे विच भी काफ़ी जो नशियां दा प्रकोप वधदा जा रहा मैं समझना सानू इहदे लई भी उपराला करना पवेगा पर इह उपराला तां ही कामयाब हो सकता जे सारियां सरकारां जो खिडारी आ चाहे वह छोटे लैवल से खेडता चाहे बड़े लैवल से खेडता उन्होंने जोड़ा नशिया बैन किया जाए और असी जेडा के राही अपनी नौजवानी बचा सकते हैं। सो मैं इस क्लब न जिन्हों की अगवाई सरदार सतपाल सिंह जी ढट कर रहे हैं और उन्होंने समुची टीम इस वधिया उपराले लख लख मुबारकबाद दिना है और इन्हों का बहुत बहुत धन्यवाद भी है। वाहेगुरु जी का खालसा वाहेगुरु जी बहुत बहुत धन्यवाद जी। मैं जसजीत सिंह सोता साहब उन्हों का जिन्होंने ये क्लब की 5000 रुपया मैक्सा दावी की है बहुत बहुत धन्यवाद। जी हाँ अली भाई जी लै जी एक पास गुरदासपुर बराड़ा ग्रंथियां दूसरे पास हुशियारपुर कबड्डी चार खिडारियों के उपर आओ लश्करी नंगर पिंड का गुलाबा उले पास के दो नंबर तो लंबा लाओ कहते भी आ है गुलाबा बहुत ही शानदार से जाकर खिडारी टकरण की कोशिश कर रहा है जादपुर पिंड वाले का अगले पास आओ सामने के चार खिलाड़ी शतीरिया बन गए सतवीर बादल मुल्तान टाइगर कौन देखो इस खिलाड़ी ने एक पास कबड्डी या खेड मैदान के अंदर शिकायत की और दूसरे पास आ है बादल संत बाबा सतपाल सिंह कारी सारी आशीर्वाद संत महापुरुषों के उपर राजे होना का धन्यवाद साढ़े बहुत ही सरकार जो है नितिन पंडित जौला वाले का धन्यवाद जो सभी प्रबंध विशेष तौर पर पहुंचे हुए 40 साल के खिलाड़ी जेडे जल्दी तो जल्दी आए 40 साल की उम्र तो बाद जो सा खिलाड़ी है ना वह खेड मैदान के आ जाए नैक्सट मैच के वास्ते लौतरे पास दमन दमन की तहरीक बढ़ी और दूसरे पास देखा नौजवान डकन की कोशिश कर बैठे बहुत ही शानदार तो जानदार खिलाड़ी अगले पास आ है सोना सोना बटारे वाला दमन हरखे वालिया और पॉइंट दमन अपनी टीम के हिस्से एक हो नंबर जोड़ता हुआ अगली कबड्डी पाउंड के वास्ते खेड मैदान के अंदर बहुत ही शानदार खिलाड़ी सोना बांगे वाली पिंड हाइस खिलाड़ी का जिला गुरदासपुर की धरती सोने की कबड्डी है और दूसरे पासे फिर देखा मुल्तान अर्गे वाली डकरन की कोशिश करता हुआ पॉइंट गुरदासपुर की टीम के हिस्से एक होर नंबर जुड़ता हुआ। मैनेजर सचिव सिंह सोता साहब होने गल की
ਤੇ ਖੇਡ ਮੇਲੇ ਕਰਵਾਉਣੇ ਬੜੇ ਔਖੇ। ਖੇਡ ਮੇਲੇ ਦੇਖਣੇ ਚੰਗੇ ਲੱਗਦੇ, ਅੱਜ ਵਧਾਈ ਦਿੱਤੀ ਹੈ, ਮੁਬਾਰਕਾਂ ਦਿੱਤੀਆਂ ਨੇ ਮੈਨੇਜਰ ਫੱਕੀ ਸਿੰਘ ਸੇਤਾ ਸਾਹਿਬ ਹੋਣਾ ਨੇ, ਕਿਉਂਕਿ ਬਰੀਕੀ ਦੇ ਨਾਲ ਮੈਂ ਖੇਡ ਕਬੱਡੀ ਵੀ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਇਸ ਕਰਕੇ ਵਧਾਈ ਦਿੱਤੀ ਹੈ ਕਿ ਖੇਡ ਮੇਲੇ ਕਰਵਾਉਣੇ ਬੜੇ ਔਖੇ, ਸਫਲਤਾ ਹਾਸਲ ਕਰ ਲਈ ਹੈ। ਲਓ ਤੇਰੇ ਪਾਸੇ ਕਿਵੇਂ ਵੀ ਅੰਬਾਲਾ ਜੱਟਾਂ ਦੇ ਪ੍ਰਧਾਨ ਸੁਖਪਾਲ ਸਿੰਘ ਪਾਲੀ ਹੋਣਾ ਨੇ, ਔਰ ਆਹ ਨੌਜਵਾਨ ਗੁਲਾਬਾ ਲਸ਼ਕਰੀ ਮੰਗਲ ਇੱਕ ਹੋਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ ਹਰਜਿੰਦਰ ਸਿੰਘ ਜੀ। ਹਰਜਿੰਦਰ ਸਿੰਘ ਜੀ ਜਿੰਦਾ ਸਾਡਾ ਵੀਰ ਅੰਬਾਲਾ ਜੱਟਾਂ ਜੌੜਾ ਪਿੰਡ ਦੇ ਕੁਲਵੰਤ ਹੋਣਾ ਨੇ, ਉਹਨਾਂ ਦੀ ਟੀਮ ਸੱਦ ਰਹੀ ਹੈ। ਜੌੜਾ ਪਿੰਡ ਦੇ ਕੁਲਵੰਤ ਹੋਣਾ ਨੇ, ਉਹਨਾਂ ਦੀ ਟੀਮ ਜਿਹੜੀ ਹੈ ਉਹ ਸੱਦ ਰਹੀ ਹੈ। ਕਮਲ ਸਾਡਾ ਵੀ ਰੰਧਾਵਾ ਪਿੰਡ ਕਨੇਡਾ ਵਾਲਿਆਂ ਵੱਲੋਂ ਬਹੁਤ ਵੱਡੇ ਸਤਿਕਾਰ, ਸੋਢੀ ਰੰਧਾਵਾ ਕਮਲ ਰੰਧਾਵਾ ਵੱਡੇ ਮਾਨ ਸਨਮਾਨ ਕਰਦੇ ਆ। ਜੀਤ ਸਿੰਘ ਰੰਧਾਵਾ ਸਾਹਿਬ ਉਹਨਾਂ ਦੇ ਬੇਟੇ, ਲਓ ਦੇ ਪਾਸੇ ਧੰਨੇ ਦੀ ਤੁਸੀਂ ਕਬੱਡੀ, ਆਓ ਦੂਸਰੇ ਪਾਸੇ ਬਾਦਲ ਆਓ ਸਾਹਮਣੇ ਧੰਨਾ ਬਡਾਲਾ ਗਰੰਟੀਆਂ ਦੀ ਟੀਮ ਦਾ ਖਿਡਾਰੀ ਇੱਕ ਨੰਬਰ ਜੋੜ ਦਾ ਹੋਇਆ ਆਪਣੀ ਟੀਮ ਦੇ ਦੇਸੀ ਦੇ ਵਿੱਚ। ਅਮਰਪਾਲ ਸਿੰਘ ਦੀ ਕਬੱਡੀ ਹੈ, ਔਰ ਦੂਸਰੇ ਪਾਸੇ ਆਹ ਨੌਜਵਾਨ ਬਕਲਣ ਦੀ ਕੋਸ਼ਿਸ਼ ਕਰਦਾ ਹੋਇਆ ਲਵਲੀ, ਔਰ ਅਮਰਪ ਪੰਜਵਾਂ ਪਿੰਡ ਵਾਲਾ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਹੋਇਆ। ਔਰ ਅਗਲੇ ਪਾਸੇ ਡਾਕਟਰ ਦੀ ਕਬੱਡੀ ਹੈ ਖੇਡ ਮੈਦਾਨ ਅੰਦਰ, ਔਰ ਦੂਸਰੇ ਪਾਸੇ ਸਤਵੀਰ ਸਿੰਘ ਪਹਿਲਵਾਨੀ ਦਾ ਵੀ ਕਹਿੰਦੇ ਸਤਾਰਾ, ਕਬੱਡੀ ਦਾ ਵੀ ਹੀਰਾ, ਦਸੂਏ ਦਾ ਏਰੀਆ ਸਗਲਾ ਪਿੰਡ ਦਾ ਸਿਕਦਾਰੀ ਦਾ ਲਾ ਤਗੜਾ ਜੱਫਾ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਹੋਇਆ ਅਜ਼ਾਫਾ ਕਰਦਾ ਹੋਇਆ। ਚੱਲ ਹਾਂ ਗੱਭਰੂਆ ਪਾਕ ਕਬੱਡੀ ਨੌਜਵਾਨ ਆਹ ਖਿਡਾਰੀ ਕਹਿੰਦੇ ਵੀ 2012 ਦੇ ਵਿੱਚ ਕਨੇਡਾ ਖੇਡਿਆ ਸੀਗਾ, ਫਿਰ ਪੱਲੇ ਪੱਲੇ ਕਰਵਾਈ ਸੀ ਖਿਡਾਰੀ ਨੇ, ਉੱਥੇ ਕੋਈ ਹੁਸ਼ਿਆਰਪੁਰ ਦਾ ਨਾਮ ਜਿਹੜਾ ਨਾ ਫਿਰ ਮਾਈਕ ਦੇ ਉੱਪਰ ਬੋਲਿਆ ਗਿਆ, ਔਰ ਸਾਡੇ ਤਗੜ ਸਾਹਿਬ ਇਸ਼ਾਰਾ ਕਰਦੇ ਕਿ ਪੁਆਇੰਟ ਲਾਲੀ ਦੇ ਹਿੱਸੇ ਦੇ ਵਿੱਚ ਗੁਰਦਾਸਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਮੈਚ ਜਿਹੜਾ ਨਾ ਐਨ ਪੂਰਾ ਫਸਮਾ ਹੁੰਦਾ ਜਾ ਰਿਹਾ, ਐਨ ਕਹਿੰਦੇ ਵੀ ਜਿਵੇਂ ਫਸ ਕੇ ਗੱਲ ਹੁੰਦੀ ਹੈ ਨਾ ਮੈਚਾਂ ਮੈਚਾਂ ਦੀ ਵੱਖ ਵੱਖ ਕਬੱਡੀ ਕੱਪਾਂ ਦੇ ਵਿੱਚ, ਇਸੇ ਤਰ੍ਹਾਂ ਅੰਬਾਲਾ ਜੱਟਾਂ ਦੀ ਧਰਤੀ ਇਸ ਮੈਚ ਦੇ ਫਸਵੇਂ ਮੁਕਾਬਲੇ ਦੀ ਗੱਲ ਹੋ ਰਹੀ ਹੈ। ਸੰਤ ਬਾਬਾ ਹਰਨਾਮ ਸਿੰਘ ਸਪੋਰਟਸ ਕਲੱਬ, ਸੰਤ ਬਾਬਾ ਹਰਨਾਮ ਸਿੰਘ ਜੀ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਸੰਤ ਬਾਬਾ ਹਰਚੰਦ ਸਿੰਘ ਜੀ ਖਾਲਸਾ ਸਾਹਿਬ ਉਹਨਾਂ ਵੱਲੋਂ ਖੇਡ ਮੇਲੇ ਦੀ ਸ਼ੁਰੂਆਤ ਕੀਤੀ ਸੀਗੀ। ਆਓ ਅਗਲੇ ਪਾਸੇ ਫਿਰ ਪੁਆਇੰਟ ਭੇਜਾ ਅੰਮ੍ਰਿਤਸਰ ਜਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ, ਦਮਨ ਹਰਖੇ ਵਾਲੀ ਆ ਰਾਇਲ ਕਿੰਗ ਯੂਐਸਏ ਦੇ ਵਾਸਤੇ ਖੇਡਦਾ ਪੰਜਾਬ ਭਰ ਦੇ ਕਬੱਡੀ ਕੱਪਾਂ ਦੇ ਵਿੱਚ। ਲਓ ਅਗਲੇ ਪਾਸੇ ਚਾਰ ਖਿਡਾਰੀਆਂ ਦੇ ਵਿੱਚ ਫਿਰ ਲਾਲੀ ਲਾਲੀ ਟੱਕਰਨ ਦੀ ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਗੁਰਦਾਸਪੁਰ ਦੀ ਧਰਤੀ। ਲਓ ਅਗਲੇ ਪਾਸੇ ਕੀ ਗੱਲ ਬਣੂਗੀ, ਇਹ ਸਮੇਂ ਦੀਆਂ ਗੱਲਾਂ ਹੋਣਗੀਆਂ ਮੇਰੇ ਵੀਰੇ। ਮੈਚ ਹੈ ਦਰਸ਼ਕ ਮੇਰੇ ਵਿੱਚ ਫਸ ਨਾ ਲੱਗ ਰਿਹਾ ਤਾਂ ਤਾੜੀਆਂ ਨਾਲ ਚਲੋ ਸੇਵ ਕੁਮਾਰ ਮਾਰ ਦੇ ਤਾੜੀਆਂ ਇਸ ਖਿਡਾਰੀ ਦੇ ਵਾਸਤੇ। ਆਹ ਹੈ ਮੁੰਡਾ ਲਾਲੀ ਜਫਾ ਲਾ ਕੇ ਲੱਖਾਂ ਜਿਹਾ ਨੰਬਰ ਹਾਸਲ ਕੀਤਾ ਆਪਣੀ ਟੀਮ ਦੇ ਵਾਸਤੇ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੌਂਦਾ ਬਾਂਗੇ ਵਾਲੀ ਹੈ ਰੋਡ ਪਾਉਣ ਦੇ ਵਾਸਤੇ ਅੱਗੇ ਵੱਲ ਵੱਧਦਾ ਹੋਇਆ ਨੌਜਵਾਨ ਕਿ ਪੁੱਤ ਪੈਦਾ ਤਾਂ ਕਰਦੀ ਕੁੱਲ ਦੁਨੀਆ, ਮਨ ਬਣਾ ਕੇ ਚੱਲਣੇ ਲੋਕੋ ਬੜੇ ਔਖੇ, ਸੇਵਾ ਪੁੱਤਾਂ ਦੀ ਹੁੰਦੀ ਹੱਦ ਬਾਲ ਕੇ ਜੀ ਬਾਲਣੇ ਲੋਕੋ ਬੜੇ ਔਖੇ, ਗੱਲੀ ਬਾਤੀ ਕਿਨਾਰ ਸਾਰੇ ਕਰ ਲੈਂਦੇ ਚਹਾਨ ਯਾਰਾ, ਪੁੱਤ ਪਾਲਣੇ ਲੋਕੋ ਬੜੇ ਔਖੇ, ਪੁੱਤ ਪਾਲਣੇ ਲੋਕੋ ਬੜੇ ਔਖੇ, ਬੜੀ ਢਾਲਣਾ ਢਾਲਣੀ ਪੈਂਦੀ ਔਰ ਕਹਿੰਦੇ ਵੀ ਬੜੀ ਮਿਹਨਤ ਕਰਨੀ ਪੈਂਦੀ ਹੈ ਖਿਡਾਰੀ ਬਣਨ ਦੇ ਵਾਸਤੇ। ਲਓ ਪਾਸੇ ਆ ਹੈ ਗੁਲਾਬਾ ਲਸ਼ਕਰੀ ਮੰਗਲ ਤੇ ਦੂਸਰੇ ਪਾਸੇ ਪ੍ਰਤਪਾਲ ਸਿੰਘ ਪੰਜਵਾਂ ਪਿੰਡ ਬੜਾ ਜ਼ੋਰ ਦੇ ਨਾਲ ਅੰਕ ਪ੍ਰਾਪਤ ਕਰਦਾ ਹੋਇਆ ਕਿ ਜ਼ੋਰ ਆਪਣੀ ਆਪ ਰਚਦਾ ਹੈ, ਜ਼ੋਰ ਆਪਣੇ ਆਪ ਦੇ ਵਿੱਚ ਵੀ ਸ਼ਬਦ ਹੁੰਦਾ, ਜ਼ੋਰ ਆਪਣੀ ਕਹਾਣੀ ਆਪ ਰਚਦਾ ਹੈ ਕਿ ਜ਼ੋਰਾਂ ਵਾਲਿਆਂ ਨੂੰ ਦੁਨੀਆਂ ਸਲਾਮ ਕਰਦੀ, ਬਿਨ ਜ਼ੋਰਾਂ ਬੰਦੇ ਕਿਸੇ ਕੰਮ ਦੇ ਨਹੀਂ। ਲਓ ਦੇ ਪਾਸੇ ਫਿਰ ਦੇਖਾਂਗੇ ਜ਼ੋਰ ਦੀ ਗੱਲ, ਅਨੇਕ ਕਬੱਡੀ ਹੈ ਧੰਮਾ ਦੋਲੇ ਮੰਗਲ ਦੀ ਧਰਤੀ ਦਾ ਗੁਰਦਾਸਪੁਰ ਗਿਆ ਰੇਡ ਪਾਉਣ ਦੇ ਵਾਸਤੇ ਅੱਗੇ ਵੱਲ ਵੱਧਦਾ ਹੋਇਆ, ਔਰ ਇੱਕ ਪਾਸੇ ਮੁਲਤਾਨ ਔਰ ਅਗਲੇ ਪਾਸੇ ਪੁਆਇੰਟ ਲੈ ਵਾਪਸ ਧੰਮਾ ਦੋਲੇ ਮੰਗਲ ਦੀ ਧਰਤੀ ਦਾ ਗੁਰਦਾਸਪੁਰ ਦੇ ਵਾਸਤੇ ਇੱਕ ਹੋਰ ਨੰਬਰ ਜੋੜਦਾ ਹੋਇਆ। ਅੰਮ੍ਰਿਤਪਾਲ ਸਿੰਘ ਦੀ ਕਬੱਡੀ ਹੈ ਖੇਡ ਮੈਦਾਨ ਦੇ ਅੰਦਰ,
ਸਾਡੇ ਬਹੁਤ ਹੀ ਸਤਿਕਾਰਯੋਗ ਲਾਲੀ ਸਾਲ ਬੰਗਾਲੀ ਪੁਰ ਜਿਨ੍ਹਾਂ ਦਾ ਆਸਟ੍ਰੇਲੀਆ ਤੋਂ ਜਿੰਦਾ ਸਾਡੇ ਵੀਰ ਸਾਲ ਬੰਗਾਲੀ ਪੁਰੀਆ 5000 ਦਾ ਮਾਨ ਸਨਮਾਨ ਕਰਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਨੀ ਵੀਰ ਵੱਲੋਂ, ਮਨਵੀਰ ਹੋਣਾ ਵੱਲੋਂ, ਕਰਨਜੀਤ ਦੇ ਮਨਵੀਰ ਤੇ ਨਾਲ ਹੀਰਾ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ, ਜਿਹਨਾਂ ਜਿਹਨਾਂ ਦੇ ਬਹੁਤ ਵੱਡੇ ਸਹਿਯੋਗ ਹੈ ਅੱਜ ਦੇ ਖੇਡ ਮੇਲੇ ਨੂੰ ਸਫਲ ਬਣਾਉਣ ਦੇ ਵਾਸਤੇ। ਲੱਖੇ ਹੋਣਾ ਦਾ ਬਹੁਤ ਬਹੁਤ ਧੰਨਵਾਦ ਸਾਡੇ 365 ਕਬੱਡੀ ਦਰਜਾ ਨੂੰ ਜੋ ਸਾਡੇ ਪ੍ਰਧਾਨ ਪਹੁੰਚੇ ਹੋਏ ਆ। ਤਾਲਮੇਲ ਦੇ ਨਾਲ ਫੈਸਲੇ ਕੀਤੇ ਜਾ ਰਹੇ, ਤਾਲਮੇਲ, ਕਿਉਂਕਿ ਤਾਲਮੇਲ ਜਿਹੜਾ ਹੋਣਾ ਨਾ ਉਹ ਬੜਾ ਜ਼ਰੂਰੀ ਹੈ, ਤਾਲਮੇਲ ਜਿਹੜਾ ਹੋਣਾ ਬੜਾ ਜ਼ਰੂਰੀ ਹੈ। ਤਾਲਮੇਲ ਹੋਣਾ ਬੜਾ ਜ਼ਰੂਰੀ ਹੈ। ਲੈਦਰ ਪਾਸੇ ਫਿਰ ਇੱਕ ਹੋਰ ਨੰਬਰ ਗੁਰਦਾਸਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੀ ਧਰਤੀ, ਸਾਨੂੰ ਬਹੁਤ ਵੱਡੇ ਫਖਰ ਵਾਲੀ ਗੱਲ ਹੈ ਸਾਡੇ ਵਾਸਤੇ ਕਿ ਇਸ ਜ਼ਿਲ੍ਹੇ ਹੁਸ਼ਿਆਰਪੁਰ ਦੀ ਧਰਤੀ ਦੇ ਕਹਿੰਦੇ ਵੀ ਵਿਸ਼ਵ ਕਬੱਡੀ ਕੱਪ ਦੇ ਵਿੱਚ ਜੇ ਖਿਡਾਰੀ ਖੇਡੇ ਤਾਂ ਉਹ ਪਿੰਡ ਬੱਬਰ ਦੇ ਖੇਡੇ ਸਨ, ਉਹ ਵੀ ਇੱਕ ਨਹੀਂ ਦੋ ਤਿੰਨ ਖਿਡਾਰੀ ਸਨ, ਇੱਕ ਦਲਜੀਤ ਸਿੰਘ ਲੰਬਰ, ਇੱਕ ਮਨਪ੍ਰੀਤ ਸਿੰਘ ਮਨਪ੍ਰੀ ਦੇ ਇੱਕ ਚਰਨਾ ਇਟਲੀ ਦੀ ਤਰ੍ਹਾਂ। ਔਰ ਸਾਨੂੰ ਮਾਣ ਹੈ ਮੈਨੇਜਰ ਸਚੀ ਸਿੰਘ ਸੇਤਾ ਸਾਹਿਬ ਹੋਣਾ ਦੇ ਉੱਪਰ, ਕਿਉਂਕਿ ਇਹ ਖਿਡਾਰੀਆਂ ਦੇ ਵਾਸਤੇ, ਇਹਨਾਂ ਖੇਡਾਂ ਦੇ ਵਾਸਤੇ ਮਨ ਅਤੇ ਧਨ ਦੇ ਨਾਲ ਸੇਵਾ ਕਰਦੇ ਆ। ਸੋ ਅੱਜ ਇਸ ਖੇਡ ਮੇਲੇ ਨੂੰ ਵੀ 5000 ਦਾ ਮਾਨ ਸਨਮਾਨ ਕਰਦੇ ਬਹੁਤ ਬਹੁਤ ਧੰਨਵਾਦ। ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਅਡਵੈਂਟਨ ਜੰਗ ਬਹਾਦਰ ਖੇਡਾਂ ਵੱਲੋਂ ਕਹਿੰਦੇ ਵੀ ਇਸ ਸਾਲ ਇੱਕ ਦਾ ਨਾਮਵਰ ਇਲਾਕੇ ਦੇ ਖਿਡਾਰੀਆਂ ਨੇ ਵੀ ਮਾਨ ਸਨਮਾਨ 11000 ਦੇ ਨਾਲ ਕੀਤੇ ਆ। ਮੋਦੀ ਵੀ ਇੱਕ ਮੋਟਰਸਾਈਕਲ ਨੂੰ ਨਵਾਜਿਆ ਗਿਆ, ਅਮਨ ਕੌਂਕੇ ਨੂੰ ਵੀ ਸਲਾਮ ਦੀ ਨਿਸ਼ਾਨ 84 ਨੇ ਦੇ ਜੰਗ ਬਹਾਦਰ ਖੇਡਾਂ ਵੱਲੋਂ ਬੱਫਰ ਕਬੱਡੀ ਕੱਪ ਦੇ ਵਿੱਚ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਕੀਤੇ ਆ। ਜੰਗ ਬਹਾਦਰ ਖੇਡਾਂ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਡਵੈਂਚਰ ਵਾਲਿਆਂ ਦਾ ਨਿਸ਼ਾਨਾ ਗਰੁੱਪ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੋ ਖੇਡਾਂ ਨੂੰ ਪ੍ਰਮੋਟ। ਲਾਉਦਰੇ ਪਾਸੇ ਧੰਨੇ ਦੀ ਕੋਸ਼ਿਸ਼ ਕਬੱਡੀ, ਇੱਕ ਪਾਸੇ ਸਤਵੀਰ, ਲਾਉਦਰੇ ਪਾਸੇ ਧੰਮਾ ਬਚਣ ਦੀ ਕੋਸ਼ਿਸ਼ ਕਰ, ਲਾਉਦਰੇ ਪਾਸੇ ਸਤਵੀਰ ਬਚਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਧੰਮਾ ਵੱਲੋਂ ਮੰਗਲ ਦੀ ਧਰਤੀ ਦਾ ਇੱਕ ਹੋਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਹਰਮਨ ਜੀ ਹੈਲੋ, ਕਾਰੀ ਸਾਰੀ ਹੁਸ਼ਿਆਰਪੁਰ ਦੇ 9 ਨੰਬਰ ਤੇ ਬਟਾਲਾ ਗ੍ਰਾਂਥੀਆਂ ਸਾਢੇ 15 ਸਾਢੇ 15 ਬਟਾਲਾ ਗ੍ਰਾਂਥੀਆਂ ਕਲੱਬ ਦੇ ਤੇ ਕਾਰੀ ਸਾਰੀ ਦੇ ਨੰਬਰ ਦੇ ਮੁਕਾਬਲੇ 15.5 ਅੰਕ, ਹਾਰ ਸਮਾਂ ਹਾਰ ਸਮੇਂ ਦੇ ਸਕੋਰ। ਸਵਰਗਵਾਸੀ ਸਰਦਾਰ ਬਲਵਿੰਦਰ ਸਿੰਘ ਹੋਣਾ ਦੇ ਪਰਿਵਾਰ ਦਾ ਵੱਡਾ ਯੋਗਦਾਨ ਹੈ। ਦਮਨਪਾਲ ਦਮਨ ਭਾਜੀ ਵੱਡੇ ਮਾਨ ਸਨਮਾਨ ਭੇਜਦੇ ਆ, ਬਹੁਤ ਬਹੁਤ ਧੰਨਵਾਦ ਹੈ ਅੱਜ ਦੇ ਖੇਡ ਮੇਲੇ ਦੇ ਵਾਸਤੇ। ਹਾਂਜੀ, ਸਾਡੇ ਦਰਮਿਆਨ ਪਹੁੰਚੇ ਆ ਸਰਦਾਰ ਤਰਲੋਚਨ ਸਿੰਘ ਜੀ, ਜੋ ਕਿ ਉਹਨਾਂ ਨੇ ਕਲੱਬ ਨੂੰ 5000 ਰੁਪਇਆ ਦਿੱਤਾ। ਨਿੱਘੀ ਜੀ ਆਇਆਂ ਨੂੰ ਧੰਨਵਾਦ ਕਰਦੇ ਹਾਂ, ਸੰਤ ਬਾਬਾ ਹਰਨਾਮ ਸਿੰਘ ਜੀ ਸਪੋਰਟਸ ਕਲੱਬ ਅੰਬਾਲਾ ਜੱਟਾਂ ਵੱਲੋਂ। ਅਜੀ ਸਰਕਾਰ ਜੋ ਹੈ ਤਲੋਚਨ ਸਿੰਘ ਜੀ ਯੂਕੇ ਵਾਲੇ ਪਹੁੰਚੇ, 5000 ਦਾ ਮਾਨ ਕਰਦੇ ਇਸ ਖੇਡ ਮੇਲੇ ਨੂੰ, ਬਹੁਤ ਬਹੁਤ ਧੰਨਵਾਦ। ਇੱਥੇ ਸੰਤ ਬਾਬਾ ਹਰਨਾਮ ਸਿੰਘ ਕਬੱਡੀ ਕਲੱਬ ਅੰਬਾਲਾ ਜੱਟਾਂ ਵੱਲੋਂ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸਵਾਗਤ ਤਲੋਚਨ ਸਿੰਘ ਜੀ ਯੂਕੇ ਵਾਲਿਆਂ ਦਾ ਇੱਥੇ ਪਹੁੰਚਣ ਤੋਂ। ਟਾਈਗਰ ਸਾਡਾ ਵੀਰ ਕਹਿੰਦੇ ਵੀ ਆਹ ਨੰਬਰ ਜਿਹੜਾ ਨਾ ਟਾਈਗਰ ਸਿਆ ਪਾਸੇ ਆ ਦੇਖਾਂਗੇ ਅਮਰ ਦੀ ਕਬੱਡੀ ਦੇ ਉੱਪਰ ਲਾਲੀ ਬੱਕ ਲੈਣ ਦੀ ਕੋਸ਼ਿਸ਼ ਕਰਦਾ ਹੋਇਆ ਖੇਡ ਮੈਦਾਨ ਦੇ ਅੰਦਰ, ਇੱਕ ਪਾਸੇ ਲਾਲੀ ਔਰ ਦੂਸਰੇ ਪਾਸੇ ਅਮਰਤ ਹੁਸ਼ਿਆਰ ਬਰੀਆ, ਕਹਿੰਦੇ ਵੀ ਪੇਚੇ ਪਾਵੇ ਨਾਲ ਬਗਾਨੇ ਪਤਾ ਲੱਗੇ ਪੁੱਛ ਮੈਦਾਨੇ। ਸਿਆਦ ਆ ਗਿਆ ਨੌਜਵਾਨਾਂ, ਸਿਆਦ ਆ ਗਿਆ ਨੌਜਵਾਨਾਂ, ਤੁਹਾਡੀ ਖੇਡਾਂ ਦਾ ਕਹਿੰਦੇ ਵੀ ਆਨੰਦ ਮਾਰ ਰਹੇ ਆ ਅੱਜ ਦੇ ਸਾਰੇ ਦਰਸ਼ਕ ਜਿਹੜੇ
ਜਿਹੜੇ ਸੱਚੇ ਦੇ ਮੇਲੇ ਨੂੰ ਤੱਕ ਰਹੇ ਹੈ। ਸਰਦਾਰ ਪਰਦੇਵਿੰਦਰ ਸਿੰਘ ਜੀ ਪੱਗੀ ਕਨੇਡਾ ਵਾਲੇ ਇਹ ਸੱਚੇ ਦੇ ਮੇਲੇ ਨੂੰ 50,000 ਨਹੀਂ ਲੱਖ ਨਹੀਂ ਡੇਢ ਲੱਖ ਦਾ ਦੇ ਰਹੇ ਹੈ। ਪਰਦੇਵਿੰਦਰ ਸਿੰਘ ਜੀ ਪੱਗੀ ਕਨੇਡਾ ਜੀ ਇੱਕ ਵਾਰ ਬੱਗੀ ਭਾਜੀ ਬੱਗੀ ਭਾਜੀ ਇੱਕ ਮਿੰਟ ਵਾਸਤੇ ਆ ਗਏ ਬੱਗੀ ਜੀ ਆ ਗਏ ਇੱਕ ਮਿੰਟ ਵਾਸਤੇ ਆ ਗਏ ਗਰਾਊਂਡ ਦੇ ਵਿੱਚ ਸਾਡੇ ਬਹੁਤ ਸਰਦਾਰ ਜੀ ਪੱਗੀ ਬੱਗੀ ਕਨੇਡਾ ਵਾਲੇ ਆ ਗਏ ਭਾਜੀ ਆ ਗਏ ਇਸ ਖੇਡ ਮੇਲੇ ਨੂੰ ਕਿੰਨੇ ਡੇਢ ਲੱਖ ਦਾ ਸਹਿਯੋਗ ਹੈ। ਮਾਣ ਹੈ ਸਾਨੂੰ ਬੱਗੀਆਂ ਦੇ ਉੱਪਰ 2 ਲੱਖ ਦਾ ਸਹਿਯੋਗ ਹੈ। ਇੱਕ ਵਾਰ ਤਾੜੀਆਂ ਮਾਰਦੇ ਜੀ ਬੱਗੀ ਦੇ ਵਾਸਤੇ ਕਿਉਂਕਿ ਪੈਸੇ ਕਿੰਨੇ ਵੀ ਕਿੱਥੇ ਕਰਨੇ ਵੀ ਬੜੇ ਔਖੇ ਆ ਤੇ ਪੈਸੇ ਖਾਣੇ ਵੀ ਬੜੇ ਔਖੇ ਆ ਕਿ ਸਾਹਿਬ ਹੱਥ ਬੜੇ ਆਂਦਾ ਜਿਸ ਭਾਵੇਂ ਪੁੱਛਦੇ ਸਾਹਿਬ ਹੱਥ ਬੜੇ ਆਂਦਾ ਜਿਸ ਭਾਵੇਂ ਪੁੱਛਦੇ ਮਾਲਕ ਦੀ ਬੜੀ ਕਿਰਪਾ ਹੈ। ਗੁਰੂ ਦਾ ਲੰਗਰ ਵੀ ਵਰਤਾਇਆ ਜਾ ਰਿਹਾ ਇਹ ਵੀ ਸਾਡੇ ਬੱਗੀ ਕਨੇਡਾ ਵਾਲਿਆਂ ਦੇ ਖਰਚ ਦੇ ਉੱਪਰ ਔਰ ਕਬੱਡੀ ਦੇ ਵਾਸਤੇ ਵੀ ਬਹੁਤ ਸਾਰੇ ਪੈਸੇ ਦਿੱਤੇ। ਇੱਥੇ ਆਪਾਂ ਸੁਖਬਾਲ ਸਿੰਘ ਜੀ ਭੱਟ ਸਾਹਿਬ ਉਹਨਾਂ ਦੇ ਸਾਥੀ ਇਕਬਾਲ ਸਿੰਘ ਜੀ ਕਨੇਡਾ ਵਾਲੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵੀ ਵੱਡਾ ਸਹਿਯੋਗ ਦਿੱਤਾ ਖੇਡ ਮੇਲੇ ਨੂੰ ਦਿਲ ਖੋਲ ਕੇ ਇਨਾਮ ਦਿੱਤੇ ਆ। ਲਓ ਆਹ ਨੰਬਰ ਵੀ ਤਾੜੀਆਂ ਵਾਲਾ ਹੋਵੇਗਾ ਜੀ। ਹੈਲੋ ਅਲੀ ਬਾਜੀ ਇੱਕ ਮਿੰਟ ਸਰਦਾਰ ਰਵਿੰਦਰ ਸਿੰਘ ਜੀ ਨੰਗਲ ਖੁੰਦਾ ਕਿਤੇ ਜਲਦੀ ਪ੍ਰੋਗਰਾਮ ਤੇ ਜਾਣਾ। ਮੈਂ ਸਰਦਾਰ ਮੈਜਰ ਫਕੀਰ ਸਿੰਘ ਸੋਤਾ ਸਾਹਿਬ ਅਕਵਾਸ ਸਿੰਘ ਕਾਲਜ ਸਕੱਤਰ ਤੇ ਮੈਂ ਕੋਈ ਵੱਖੋ ਬੇਨਤੀ ਕਰੂੰਗਾ ਮੈਜਰ ਮਨਜਰ ਤਸਵੰਤ ਸਿੰਘ ਧੁੱਗਲ ਸਾਹਿਬ ਤੇ ਉਹਨਾਂ ਨੂੰ ਸਨਮਾਨ ਚਿੰਨ ਦੇ ਹਨ ਤੇ ਉਹਨਾਂ ਨੇ ਜੂਰੀ ਕਿਤੇ ਫੰਕਸ਼ਨ ਤੇ ਜਾਣਾ। ਭਾਜੀ ਆ ਜੀ ਆ ਰਹਿਣ ਜੀ ਹੁਣ ਜੱਫਾ ਪਾਸਣੇ ਲਾਇਆ ਸੀ ਨਾ ਮੁਲਤਾਨ ਆ ਮੁਲਤਾਨ ਦੇ ਵਾਸਤੇ ਦੇਸੇ ਰੁਪਏ ਦਾ ਮਨ ਸਮਾਨ ਬਹੁਤ ਬਹੁਤ ਧੰਨਵਾਦ ਦਮਨ ਪਾ ਬੱਲੀ ਦਮਨ ਜੀ ਹੁਣਾਂ ਵੱਲੋਂ ਹੈਲੋ ਅਲੀ ਬਾਈ ਇੱਕ ਹੁਣ ਬਹੁਤ ਬਹੁਤ ਧੰਨਵਾਦ ਸਰਵਿੰਦਰ ਸਿੰਘ ਜੀ ਨੰਗਲ ਖੁੰਗਾ ਸਾਹਿਬ ਦਾ ਜਿਹਨਾਂ ਨੇ ਕਿ 5,000 ਰੁਪਇਆ ਕਲੱਬ ਦੀ ਮਾਈਕ ਸਹਾਇਤਾ ਵੀ ਕੀਤੀ ਆ ਤੇ ਆਪਣੇ ਜਿਹੇ ਮੈਂ ਜੋ ਸਮਾਂ ਵੀ ਕੱਢਿਆ ਬਹੁਤ ਬਹੁਤ ਧੰਨਵਾਦ। ਪਰਸੋਂ ਦੀ ਆਰੰਭਤਾ ਤੇ ਆਏ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਹਾਂ। ਜਥੇਦਾਰ ਸਰਦਾਰ ਰਜਿੰਦਰ ਸਿੰਘ ਜੀ ਨੰਗਲ ਖੁੰਗਾ 5,000 ਦਾ ਸਰਜਨ ਕਲੱਬ ਨੂੰ ਔਰ ਜਸਵੀਰ ਸਿੰਘ ਜੀ ਸਾਡੇ ਵਾਲੀ ਸਰਕਾਰ ਦੇ ਬੇਲਾ ਭਾਜੀ ਜੋ ਬੋਢੀ ਪਿੰਡ ਵਾਲੇ ਪਹੁੰਚੇ ਹੋਏ ਆ ਪ੍ਰਾਪਰ ਦੀ ਡੀਲਰ ਉਹਨਾਂ ਦਾ ਧੰਨਵਾਦ ਕਰਾਂ। ਇੱਕ ਪਾਸੇ ਅਮਰਪਾਲ ਸਿੰਘ ਔਰ ਦੂਸਰੇ ਪਾਸੇ ਬਹੁਤ ਹੀ ਸ਼ਾਨਦਾਰ ਖਿਡਾਰੀ ਦਿਲਾਪਾ ਅਸ਼ਤਰੀ ਨੰਗਲ ਲਾਓ ਬੱਲੇ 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 ਅੱਠੇ ਰੱਖ ਗੱਡੀ ਪੁੱਜ ਕੇ ਟਿਕਾਣੇ ਮਿੱਤਰਾ ਹੁਣ ਜੱਗ ਦਾ ਫਿਕਰ ਨਾ ਕੋਈ ਤੇ ਗੱਡੀ ਪੁੱਜ ਕੇ ਟਿਕਾਣੇ ਮਿੱਤਰਾ ਹੁਣ ਜੱਗ ਦਾ ਫਿਕਰ ਨਾ ਕੋਈ ਚੱਲ ਹਾਂ ਕੈਂਸਿਆ ਪਾਕ ਬੱਬੇ ਨੌਜਵਾਨ ਬਾਦਲ ਵੀ ਬਿਲਕੁਲ ਤਿਆਰ ਬਰ ਤਿਆਰ ਹੈ। ਬਾਦਲ ਵੀ ਕਹਿੰਦੇ ਕਨੇਡਾ ਖੇਡਿਆ ਮੁਲਤਾਨ ਮਲੇਸ਼ੀਆ ਖੇਡਿਆ ਤੇ ਟਾਈਗਰ ਸਾਂਭਰੇ ਵਾਲਾ ਕਹਿੰਦੇ ਆਹ ਮੁੰਡਾ ਵੀ ਕਨੇਡਾ ਖੇਡਿਆ ਸੀਗਾ ਜੈਨ ਤੇ ਕਬੱਡੀ ਖੇਡ ਮੇਲੇ ਦੇ ਵਿੱਚ ਕਹਿੰਦੇ ਇੱਕ ਸੋਨੇ ਦੀ ਮੁੰਡੀ ਜਿੱਤੀ ਹੈ ਤੇ 11,000 ਦਾ ਮਾਨ ਸਮਾਨ ਸਲੀਮਪੁਰ ਦੇ ਕਬੱਡੀ ਖੇਡ ਮੇਲੇ ਦੇ ਟਾਈਗਰ ਸਾਂਭਰੇ ਵਾਲਾ ਲਾ ਤਗੜਾ ਜਰਸਾ ਇੱਕ ਨੰਬਰ ਜੇਲ ਦਾ ਹੋਇਆ ਆਪਣੀ ਟੀਮ ਦੇ ਵਾਸਤੇ ਚੱਲ ਹਾਂ ਦਮਨ ਪਾਲ ਸਿਆ ਪਾਕ ਬੱਬੂ ਨੌਜਵਾਨ ਇਕਬਾਲ ਸਿੰਘ ਜੀ ਕਨੇਡਾ ਵਾਲੇ ਲਾਲੀ ਕਨੇਡਾ ਤੋਂ ਸੁਰਜੀਤ ਸਿੰਘ ਜੀ ਨੰਬਰ ਤੋਂ ਕਾਮਰੇਡ ਪਾਲ ਸਿੰਘ ਜੀ ਰਾਜ ਰੰਗ ਕਨੇਡਾ ਸਰਦਾਰ ਦੀਪਾ ਸਿੰਘ ਜੀ ਐਸਏ ਕੁਲਦੀਪ ਸਿੰਘ ਸਹੋਦਾ ਜੀ ਐਸਏ ਬੱਬਰ ਵਾਲੇ ਕਮਲਜੀਤ ਸਿੰਘ ਜੀ ਚੱਠਾ ਸਾਹਿਬ ਜੀ ਐਸਏ ਬੱਬਰ